वाहेगुरु जी का खालसा, वाहेगुरु जी की फतेह। जय भीम, जय भारत। अज अंख जगाओ आजादी पाओ जत्था, जिसका 18वां दिन है, जो सवेरे मुक्तसर तो चली सी, जिड़ी के इस वेले इतिहासक स्थान दूजे पातशाह श्री गुरु अंगद देव जी दे जन्म स्थान पर पहुंची है, जो कि सराय नागा दे विच बहुत ही इतिहासक महान गुरुआं दा स्थान है। दूजे पातशाह दा जन्म फेरूमल पिता जी दे घर होया, इस दा नाम मत्ते दी सरां कहा जांदा सी। और जदों बाबर दे हमलियां ते इह सरां दे कई अटैक होए तां गुरु जी खडूर साहब दे विच चले गए। उत्थे उन्हां ने जाके पिता जी उन्हां दे जो कम करदे सी, जदों पिता दा देहांत होण तों बाद उह माता दे चाले पाउंदे सी, संगत नूं लै के जांदे सी। एक दिन उन्हां ने भाई जोधा तों जदों सतगुरु नानक देव जी दी बाणी सुनी तां उन्हां ने पुछया कि बाणी किस दी है, तां उन्हां दे मन दे विच तांग आ गए। जदों उह यात्रा लै के जाणा सी तां उन्हां ने रस्ते दे विच किसी नूं पुछ लिया कि गुरु नानक पातशाह जी दे दर्शन करने हन। जदों उन्हां ने गल कीती तां गुरु नानक पातशाह आप ही सन, उन्हां ने घोड़े दी लगाम आप फड़ ली। तो भाई लहणा जी, जिन्हां दा बाद विच नाम गुरु अंगद देव जी दे नाल मशहूर होया, उन्हां नूं लै के करतारपुर दे विच पहुँच गए। जदों उन्हां ने कहा कि तुसीं घोड़ा बन्ने आओ, ता आप दूसरे दरवाजे विच दी आके बैठ गए। और जदों भाई लहणा जी ने मत्था टेकिया तो गुरु नानक पातशाह नूं देखिया, तो उन्होंने कहा कि तुसीं गुरु जी आप घोड़ा पैदल चले और मैनू घोड़े ते बिठाया, तो उन्होंने ना पुछया कि तुहाडा नाम की है। तो दूजे पातशाह ने कहा कि मेरा नाम लहणा है। कहिंदे ठीक है कि असी देना है, तू लेना है। और बाद विच 1532 तो लै के 1539 तक गुरु अंगद जी ने बहुत ही ज़्यादा सेवा की। सेवा भी इस तरह की की कि हुक्म की पालना की, और कई घटनावां जिहड़ियां होईयां जिस दे विच जिमें कि मुरदा खाण की घटना, घा की पंड चक्कण की घटना, इस तरीके दे नाल कई घटनावां इतिहास दे विच मिलदियां हन। सो गुरु जी दा बहुत ही ज़्यादा भगती दे प्रति लगान होण करके 1539 तो लै के 1552 ईस्वी तक उन्हां ने सिक्खी दा जो पहला बूटा सतगुरु नानक देव जी महाराज जी ने लाया सी, उस नूं बचाउण लई अपने वलों पूरा यतन किया और मौके दे हाकमां तों बचाया। एक दिन इहो जिहा भी आया कि जदों हमांजू आप पहुँचा और उसने महसूस किया कि मैं राजा हाँ, तो इसने कोई बौद्धर नहीं किया, जां कोई रिस्पैक्ट नहीं की। जदों तलवार कढ़ी तो उन्होंने कहा बिच ही रहन दिओ, जिथे उठनी चाहीदी सी उत्थे तां उठी नहीं, तो फकीरां दे उत्ते तलवारां नहीं उठदियां। हमाजू नूं बहुत ही शर्मिंदा होना पिया और फिर उन्होंने कहा कि मैनू आशीर्वाद दिओ क्योंकि मैं हार के आया। तो उन्होंने कहा कि गुरु नानक पातशाह के दरबार के कोई घाटा नहीं है, सब नूं खजाने भरे मिलते हैं।
सो ये जड़ा इतिहासक स्थान है जिथे गुरु अंगद देव जी का जन्म स्थान है जिथे यात्रा पहुंची है। अज इत्थे इतिहासक स्थान के दर्शन करके ये यात्रा हुण कोटकपूरे नूं रवाना होगी। सो सारियां जो यात्रा दे उत्ते आने वाला समा है गुरु महाराज के चरणों के अरदास करते हैं कि वो इस यात्रा को सफल करने के आशीर्वाद दें। वाहेगुरु जी का खालसा वाहेगुरु जी की फतह। श्री गुरु ग्रंथ साहब जी की हजूरी बैठी संगत मेरे साथियों सारों को वाहेगुरु जी का खालसा वाहेगुरु जी की फतह। जय गुरुदेव धन गुरुदेव जय भीम जय पाप। बहुत ही चंगा लगा कि तुसीं एट ए टाइम संदेश मिलते सर अपने अपने रजीवे छड़ के इस यात्रा के स्वागत ले आए। ये यात्रा क्यों करनी पई, अजिहा किहड़े हालात बन गए हुण अपने बाबा साहब ने सानूं जो कुछ लैके दिता सी वो पिछे एक एक करके जिहड़ा जा रहा उहदे लई कौण जिम्मेवार आ। जिहड़े साडे गदार हन उन्होंने किमें नथ ते कौन पाऊ, उन्हों का जोड़ा सपना है सपना सगा कि काफला पिछे ना जाए वो क्यों अधूरा है। इस दे नाल नाल साडे बच्चों की पढ़ाई आर टी एक्ट 85वीं सोध दादा 14 का लैटर मनरेगा की प्रॉब्लम लेबर प्रॉब्लम किन्ने कु मुद्दे हैं जिहड़े गिनाए नहीं जा सकते। सिर्फ पहली ही लाइन के विच आ जाता है कि बाबा साहब का सुपना 75 साल बाद भी अधूरा। सारे ही सत्कारयोग साथियों तुसी बाबा साहब की विचारधारा चंगी तरह जानते हो ते गुरु महाराज की हजूरी दे विच बैठे हो। अज तुहाडे विच मैं कुछ गल्लां बाणी दे विचों बाबा साहब के जीवन दे नाल कोरलेट करनियां हन ताँ कि साडे पढ़े लिखे लोग जो कई बार ये आम तौर पर कह देंगे कि गुरु आए चले गए होया कुछ नहीं, पर जो गुरुआ ने किया उन्होंने फलसफे बाबा साहब ने अगे लैके सानू की लैके दिता। सो ये जड़िया विचारा थोड़े विच जिन्नी देर मैं करनी हाँ कृपा करके अपने मोबाइल जोड़े आ वो सैलेंट पर ला लियो ता कि आप इस समय का बद तो बद प्रयोग कर सकी। आप ध्यान के ना कहते होंगे बंदा कन्ना दे नाल नहीं सुनता ध्यान दे नाल सुनता, कन्न तो बंदे दे हमेशा खुले रहिंदे आ लेकिन जो तो कई बार वो पुछता भी की गल हुई सी तो उदो ध्यान नहीं होंदा उहदा। सो अपने सतगुरु रविदास महाराज जी सतगुरु कबीर महाराज जी सतगुरु फरीद सतगुरु नामदेव सतगुरु तन्ना सतगुरु पीपा सतगुरु सैन सतगुरु सदना सतगुरु त्रिलोचन ने जो विचारधारा 1170 दे विच चली वो विचारधारा चलती चलती चलती
अगे बधी और पंजवें पातशाह सतगुरु रविदास महाराज के बारे च एक शब्द उचारदे आ कहिंदे गोविंद गोविंद संग नाम देओ मन लेना आड़ दाम को छिपरो पयो गुणे लिखेना गुणना तनना त्याग के प्रीत चरण कबीरा नीच कुल जलाहा पयो गुणे गहीना रविदास तू अंता ढोर नहीं तिन त्यागी माया प्रगट होया साध संग तिन हर दर्शन पाया सैन नाई बतकारिया ओ कर कर सुनिया हिरदे बसिया पार ब्रह्म भगता में गणिया ए बिंद सुन के जाट लो उठ भक्ति लागा मिले प्रतख गसाइया तन्ना पट पग मैं व्याख्या नहीं करनी चाहता सिर्फ उस गलते जाना चाहना रविदास तू अंतर ढोर नहीं तिन त्यागी माया प्रगट होया साध संग तिन हरि दर्शन पाया इन्हां लाइनां दे उत्ते सारा मिशन कि सतगुरु रविदास महाराज दी सिफत दे विच पंजवें पातशाह कहिंदे आ कि रविदास ने माया त्याग दित्ती ते भगवान दे दर्शन पाए खेत सिर्फ इन्नी की माया केड़ी है जो भी सानू दुनिया के उत्ते जिसनों असं इस तरह छू सकते हैं दिख रहा है ये सारी वो माया क्योंकि जी विचारधारा श्री गुरु ग्रंथ साहब की है ये है ही एक दे उत्ते आ कि तुसी अपने जीवन में जेकर सफल करना है ते तुसी एक दे हो जाओ ते फिर सारी दुनिया ही सर कर लो ते पहली ही पौड़ी दे विच पहले पातशाह लिखते आ किव सचियारा होइए किव कूड़े टुटे पाल हुक्म रजाई चलना नानक लिखिया आपां आए इत्थे इस करके सी जा है जे चले गए उसी आपा है आपा भी जाना करन की है किव सचियारा होइए किव कूड़े टुटे पा ये जी दुनिया कूड़ दी दिस रही है ये किस तरह इस दीवार नू तोड़ के आपा उहदे नाल रहे अगली पंक्ति दे विच जवाब दे रहे हैं हुक्म रजाई चलना नानक लिखिया ना उहदे हुक्म दे विच चलना फिर आपां जे सोचिए कि इस विचारधारा दे अगे आपां कोई चीज रख के कोई इहो जी गल करके उस भगवान नू खुश कर लवांगे ओह तां कहिंदे फिर के अगे रखिए जित दिसे दरबार मूँह के बोलन बोलिए जित सुन भरे ये दुनिया की माया कहते कोई भी है तुम जेकर अगे रखना चाहते हैं जेकर तुम दिस पिया तो की करोगे कहते इस जबान के नाल तेरे बिचों ओदी सिफत दे विच चार बोल बोल हो गए तो वो तेरा हो जाए जेकर इस पंक्तियों के अपन नक्शल निचोड़ कढ़ते हैं तो तुहानू बाबा साहब की जिहड़ा जीवन आ वह झलकता नज़र आ रहा कि उन्होंने भी अपने जीवन के वो माया त्याग दी अपन सदन पता तीन बच्चे लड़के एक लड़की पंजा दे विचों कोई दवाई दारू दुख कोई भुखा किस तरह साड़ी माता रमाबाई ने उस समय जिन्हें हालातों के विच उन्होंने पाल रही सी वो दुनिया तो चले गए और एक बच्चा बचे पर बाबा साहब ने
कोई फिक्र नहीं किया कि बच्चे चले गए। क्यों? कि वह तुहानू बचाना चाहते सी। तो ये जी विचारधारा के कोल असी खड़े हैं बैठे हैं, ये भी उही ही विचारधारा है कि 1170 तो चली चलती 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 सारे भारत नहीं उस वेले जो भी सिगा कितने तक साडा देश सिगा गुरुआं ने प्रचार किया और 1170 तो शुरू होकर 1699 दे विच पेपर पाया। केड़ा पेपर सी? के पूरे भारत दे विचों पुराना भारत 80,000 बंदा आनंदपुर साहब की धरती से कट्ठा किया। 80,000 चो किन्ने निकले? सिर्फ 5। और अज उन्हां 5 दे नाल दुनिया की कोई हस्ती नहीं कि इस विचारधारा लख असी कह लईए जो खंडे की तलवार दे विचों जो सच दे विचों विचारधारा उपजदी है वो कभी भी खत्म नहीं हो सकती। जो मर्जी बाबा साहब ने अपने आप नु कुर्बान कर दिया, बच्चे चले गए, इन्नी डिग्रियां प्राप्त कर ली। डिग्रियां प्राप्त करने तो बाद डिग्रियां प्राप्त करने तो बाद संघर्ष आरंभिया। मैं डिटेल च नहीं जाना क्योंकि तुसी सारे बुद्धिजीवी बैठे हैं। संघर्ष आरंभिया, उस संघर्ष दे विचों एक इहो जिहा संघर्ष किया कि अज जिहदी चर्चा साडी जबान दे उत्ते दुबारा हो गई कि मनो सिमरति किते लागू ना। पर बाबा साहब ने 25 दिसंबर 1927 जिहड़ी मनु सिमरति साड़ दित्ती सी ते अज असीं कहीए कि काफला बाबा साहब दा सिद्धा अग्गे नूं लै के जा रहे हैं ते फिर कितें ना कितें साडे विच नुक्स साडी जबान ते क्यों ही कर रहे। उस ग्रंथ नूं साड़ दित्ता जिहड़ा ग्रंथ तुहाडे उत्ते थोपिया गया सी जिहदे विच करीतियां भरियां होईयां सी, उन्हां करीतियां वाला ग्रंथ साड़ के तुहानू एक नवां संविधान दे के भारत दा जिहदे विच तुहाडे सारे हक सी 26 जनवरी 1950 तुहानू दे। बाबा साहब ने 1932 दे विच जदों पूना व्यक्त करदे आ ते सानू उस वेले सीटां भी लै के सानू हक अधिकार लै के दिते कि पढ़ाई दे विच और असी रिजर्वेशन दे विच पोलिटिकली किदा अगे जा। 1937 दे विच उसे पैक्ट तो बाद जिथों ये यात्रा शुरू हुई है अणख जगाओ आजादी पाओ उस धरती दे उत्तों साडे रहिबर बाबू मंगू राम जी जिन्हां दा जन्म मुगोवाल दे विच होया सी उतों ये यात्रा चली है और वो नायक साडा जिसने पुराना पंजाब जिन्हों देश पंजाब भी कहिंदे सी उहदे विच आदि धर्म मिशन की एक लहर खड़ी की और उस लहर के सदका 1937 दे विच 9 MLA साडे उहदे अधीन बने और 1946 दे विच खुद भी मंगू राम MLA और वो गदरी बाबा वो शेरे पंजाब जिन डॉक्टर साहब दी हक लेके देर तो पहला तुहानू इस धरती ते बहण दा अधिकार लेके दिता जदों लाहौर दे विच सिर ते कुर्सी चके अपने 10,000 भरावां नूं लेके अंग्रेज दी कचहरी च पहुंचा। जदों अंग्रेज ने कहा बाबू जी कुर्सी थले रख लो ते बह जाओ, कहिंदे कुर्सी रखा कितने धरती मेरी नहीं, मेरे लोगों नूं जमीन रखण दा अधिकार है। यह यात्रा उत्थों चली
26/2/2023 ਨੂੰ ਇਹ ਯਾਤਰਾ ਉਸ ਨਾਇਕ ਦੇ ਪਿੰਡ ਤੋਂ ਚੱਲ ਕੇ ਵੱਖਰੇ ਵੱਖਰੇ ਥਾਵਾਂ ਤੋਂ ਹੁੰਦੀ ਹੋਈ ਅੱਜ ਤੁਹਾਡੇ ਵਿੱਚ ਪਹੁੰਚੀ ਹੈ। ਔਰ ਇੱਥੋਂ ਕੱਲ੍ਹ ਫਿਰ ਇਹਨੂੰ ਚੱਲ ਪੈਣਾ ਔਰ ਵੱਖਰੇ ਵੱਖਰੇ ਥਾਵਾਂ ਤੋਂ ਹੁੰਦੀ ਹੋਈ ਇਹ ਯਾਤਰਾ 30 ਅਪ੍ਰੈਲ 2023 ਦਿਨ ਐਤਵਾਰ ਨੂੰ ਸ਼ਹੀਦ ਊਧਮ ਸਿੰਘ ਦੇ ਬੁੱਤ ਸੁਨਾਮ ਵਿਖੇ ਖਤਮ ਹੋਣੀ। ਨਾ ਕੀ ਰੱਖਿਆ ਅਣ ਕੇ ਜਗਾਓ ਆਜ਼ਾਦੀ ਪਾਓ। ਜਿਸ ਇਨਸਾਨ ਦੀ ਅਣਖ ਜਾਗ ਪੈਂਦੀ ਆ ਦੁਨੀਆਂ ਕੇ ਉਹਨੂੰ ਗੁਲਾਮ ਕਰਨ ਵਾਲਾ ਜੰਮਿਆ ਨਹੀਂ ਅੱਜ। ਅਣਖ ਜਾਗੀ ਸਾਡੇ ਗੁਰੂਆਂ ਦੀ, ਚਾਹੇ ਬੰਨ ਕੇ ਕਬੀਰ ਮਹਾਰਾਜ ਜੀ ਨੂੰ ਹੱਥੀ ਦੇ ਮੁਹਰੇ ਸ਼ਰਾਬ ਪਿਲਾ ਕੇ ਹੱਥੀ ਨੂੰ ਸੁੱਟ ਦਿੱਤਾ, ਨਾਮਦੇਵ ਜੀ ਨੂੰ ਸੁੱਟ ਦਿੱਤਾ, ਸਤਿਗੁਰ ਰਵਿਦਾਸ ਮਹਾਰਾਜ ਦੇ ਨਾਲ ਕਿੱਦਾਂ ਹੋਇਆ, ਲੇਕਿਨ ਉਹਨਾਂ ਰਾਜਿਆਂ ਨੂੰ ਨਤਮਸਤਕ ਹੋਣਾ ਪਿਆ। ਸਾਡੇ ਬਜ਼ੁਰਗ ਉਦੋਂ ਵੀ ਸੀ, ਇਹ ਨਹੀਂ ਵੀ ਉਸ ਵੇਲੇ ਰਵਿਦਾਸ ਮਹਾਰਾਜ ਇਕੱਲੇ ਸੀ, ਆਪਣੀ ਔਲਾਦ ਫਿਰ ਚੱਲੀ ਇਹਨੇ, ਉਦੋਂ ਵੀ ਸੀ। ਪਰ ਨਾ ਕਿਹਦਾ ਰਹਿੰਦਾ ਜਿਹੜਾ ਇਨਸਾਨੀਅਤ 'ਤੇ ਚੱਲਦਾ ਹੋਇਆ ਮਨੁੱਖਤਾ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਜਾਂਦਾ, ਆਪਣਾ ਜੀਵਨ ਬਣ ਜਾਂਦਾ। ਅਣਖ ਉਹਨਾਂ ਦੀ ਜਾਗੀ ਕੀ ਕਹਿ ਗਿਆ ਬਾਣੀ ਦੇ ਵਿੱਚ, ਆਪਣ ਬਾਪੇ ਨਾਹੀਂ ਕਿਸੇ ਕੋ ਭਾਵਨ ਕੋ ਹਰੀ ਰਾਜਾ। ਉਸ ਵੇਲੇ ਦੇ ਵਿਪਰਾਂ ਨੂੰ ਪੰਡਤਾਂ ਨੂੰ ਕਹਿ ਰਹੇ ਉਸ ਗੜ੍ਹ ਦੇ ਵਿੱਚ ਬੈਠ ਕੇ ਕਿਤੇ ਤੁਹਾਡੇ ਬਾਪ ਦੀ ਇਹ ਔਲਾਦ ਨਹੀਂ ਹੈ ਅਜੋ ਪਰਮਾਤਮਾ, ਇਹ ਤਾਂ ਭਾਵਨਾ ਦਾ ਬੱਜਾ ਪਿਆ, ਕਿਉਂਕਿ ਬਾਣੀ ਦੇ ਵਿੱਚ ਹੈ ਕਿ ਮੇਰੀ ਬੰਦੀ ਭਗਤ ਛਡਾਵੇ ਬੰਦੇ ਭਗਤ ਨਾ ਛੁੱਟੇ ਮੋਹੇ। ਇਹ ਉਹ ਵਿਚਾਰਤਾ ਆਪਣੇ ਸ਼ਬਦ ਦੇ ਵਿੱਚ ਕਹਿ ਰਹੇ, ਜੋ ਹਮ ਬੰਦੇ ਮੋਹ ਫਾਸ ਹਮ ਪ੍ਰੇਮ ਬੰਧਨ ਤੁਮ ਬੰਧੇ ਆਪਣੇ ਛੁੱਟਣ ਕੋ ਯਤਨ ਕਰੋ ਹਮ ਛੁੱਟੇ ਤੁਮ ਰਾਤੇ। ਉਸ ਦੁਨੀਆਂ ਦੇ ਮਾਲਕ ਨੂੰ ਕਹਿ ਰਹੇ ਕਿ ਤੁਸੀਂ ਮੈਨੂੰ ਉਹ ਮਾਇਆ ਦੇ ਚੱਕਰ ਦੇ ਵਿੱਚ ਪਾ ਕੇ ਭੇਜਿਆ ਸੀ, ਮੈਂ ਤਾਂ ਤੁਹਾਡਾ ਨਾਮ ਸਿਮਰਨ ਕਰਕੇ ਤੁਹਾਡਾ ਨਾਮ ਜਪ ਕੇ ਛੁੱਟ ਗਿਆ, ਹੁਣ ਮੈਂ ਤੁਹਾਨੂੰ ਪ੍ਰੇਮ ਦੇ ਬੰਧਨ ਦੇ ਵਿੱਚ ਬੰਨ ਲਿਆ। ਅਤੇ ਅਗਲੀ ਲਾਈਨ 'ਚ ਦੇਖੋ ਕੀ ਕਹਿ ਰਹੇ, ਮਾਧੋ ਉਹ ਜਾਨ ਤੇ ਅਸੀਂ ਕੈਸੇ ਅੰਬ ਕਿਹਾ ਰੋਂਦੇ ਅਸੀਂ, ਕਹਿੰਦੇ ਮੈਂ ਤਾਂ ਪ੍ਰੇਮ 'ਚ ਬੰਨ ਲਿਆ ਹੁਣ ਕੀ ਕਰੂੰਗੀ। ਦੇਖੋ ਕਿੱਡੀ ਵੱਡੀ ਦੁਨੀਆਂ ਦਾ ਇੱਕ ਅਧਿਆਤਮਿਕ ਬਾਤ ਆ ਜਿਹਨੂੰ ਸਾਡੇ ਕੁਛ ਕੁ ਲੋਕ ਇਹ ਕਹਿਣ ਲੱਗ ਪਏ ਹੈ ਕੁਛ ਨਹੀਂ, ਕਿਉਂਕਿ ਅਧਿਆਤਮਿਕ ਬਾਤ ਨੂੰ ਲੈਣ ਨੂੰ ਦੇਖਣਾ ਹੈ ਤਾਂ ਆਪਣੇ ਆਪ ਨੂੰ ਪਹਿਲਾਂ ਖਤਮ ਕਰਨਾ, ਜਬ ਹਮ ਹੋਤੇ ਤਬ ਤੂੰ ਨਾਹੀਂ ਅਬ ਤੂੰ ਹੀ ਮੈਂ ਨਾਹੀਂ, ਜਦੋਂ ਮੈਂ ਮੁੱਕ ਗਈ ਉਦੋਂ ਮੈਂ ਆ ਜਾਂਦਾ ਨਹੀਂ ਤਾਂ ਨਹੀਂ। ਸੋ ਬਾਬਾ ਸਾਹਿਬ ਨੇ ਇੰਨਾ ਕੁਛ ਲੈਣ ਦੇ ਬਾਵਜੂਦ, ਇੰਨੀਆਂ ਡਿਗਰੀਆਂ ਪਾਉਣ ਦੇ ਬਾਵਜੂਦ ਕੁਛ ਬਣਾਇਆ, ਆਪਾਂ ਸੁਣਿਆ ਬੜਾ ਸਟੇਜਰ ਕਿ ਲਾਸ਼ ਬੱਚੇ ਦੀ ਛੱਡ ਕੇ ਚਲੇ ਗਏ, ਕੱਪੜ ਪਾੜ ਕੇ ਸਾੜੀ ਦੇ ਨਾਲ ਪਾ ਕੇ, ਅੱਜ ਨਾ ਕਿੱਥੇ, ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜਾਵੇ ਹੱਥ ਜੋੜਨੇ ਪੈ ਰਹੇ ਆ, ਭਾਵੇਂ ਦਿਲ ਦੇ ਵਿੱਚ ਕੁਛ ਹੱਥ ਕਿਉਂ ਜੋੜਨੇ ਪੈ ਰਹੇ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੂੰ ਵੋਟ ਦਾ ਅਧਿਕਾਰ ਦੇ ਗਏ, ਇਹ ਵੋਟਾਂ ਹੁਣ ਕਿਸੇ ਤਰੀਕੇ ਦੇ ਨਾਲ ਵਰਗਲਾ ਕੇ ਲੈਣੀਆਂ ਪੈਣੀਆਂ ਸਰਕਾਰ ਨੂੰ। ਔਰ 1950 ਦੇ ਵਿੱਚ ਸੰਵਿਧਾਨ ਦੇ ਵਿੱਚ ਜੋ ਸਾਨੂੰ ਲੈ ਕੇ ਦੇ ਦਿੱਤਾ ਉਸ ਰਸਤੇ 'ਤੇ ਆਪਾਂ ਚੱਲਦੇ ਚੱਲਦੇ ਬਹੁਤ ਸਾਰੇ MLA ਬਣੇ, MP ਬਣੇ, ਡਾਕਟਰ ਬਣੇ, ਇੰਜੀਨੀਅਰ ਬਣੇ, ਬਿਊਰੋਕਰੈਟ ਬਣੇ, ਕੋਈ ਸਾਡੇ ਕੋਲ ਇਹੋ ਜਿਹੀ ਪੋਸਟ ਹੈ ਨਹੀਂ ਸਿਵਾਏ ਪ੍ਰਾਈਮ ਮਿਨਿਸਟਰ ਦੇ ਜਿਹੜੀ ਅਸੀਂ ਪ੍ਰਾਪਤ ਨਹੀਂ ਕੀਤੀ, ਕਿਉਂਕਿ ਇੰਡੀਆ ਦਾ ਹੋਮ ਮਿਨਿਸਟਰ ਵੀ ਤੁਹਾਡੇ ਰਹਿ ਗਿਆ।
ਸੀਐਮ ਕਹੀਦਾ ਕਿ ਪਰ ਅੱਜ ਦੀ ਦੁਰਦਸ਼ਾ ਜਿਹੜੀ ਆ ਜਿਸ ਕਰਕੇ ਅੱਜ ਆਪਾਂ ਇਕੱਠੇ ਹੋਏ ਹਾਂ ਜਿਸ ਕਰਕੇ ਯਾਤਰਾ ਨਿਕਲੀ ਆ ਇਹਦੀ ਲੋੜ ਕੀ ਸੀ ਜਦੋਂ ਬਾਬਾ ਸਾਹਿਬ ਇੰਨਾ ਕੁਛ ਕਰ ਗਏ ਔਰ ਸਾਨੂੰ ਹਰ ਕੁਰਸੀ 'ਤੇ ਬਿਠਾ ਗਏ ਫਿਰ ਕਿਉਂ ਲੋੜ ਪੈ ਗਈ ਇਹਦਾ ਮਤਲਬ ਸਰਕਾਰਾਂ ਦਾ ਦੋਸ਼ ਹੋਇਆ ਮੇਰੇ ਹਿਸਾਬ ਨਾਲ ਨਹੀਂ ਦੋਸ਼ ਸਿਰਫ ਅਤੇ ਸਿਰਫ ਜਦੋਂ ਸਾਨੂੰ ਰਾਜਨੀਤੀ ਦੇ ਵਿੱਚ ਬਰਾਬਰ ਕਰਕੇ ਬਿਠਾ ਦਿੱਤਾ ਅਤੇ ਉਹਨਾਂ ਰਾਜਨੀਤਿਕ ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਕਾਨੂੰਨ ਬਣਾਉਣ ਵਾਲੇ ਬਣਾ ਕੇ ਭੇਜਿਆ ਜਦੋਂ ਕਾਨੂੰਨ ਤੁਹਾਡੇ ਵਿਰੁੱਧ ਬਣਿਆ ਜਾਂ ਪੋਲਸੀ ਤੁਹਾਡੇ ਵਿਰੁੱਧ ਬਣੀ ਔਰ ਉੱਥੇ ਉਹ ਮੂਕ ਦਰਸ਼ਕ ਬਣ ਕੇ ਬੈਠ ਗਏ ਤਾਂ ਫਿਰ ਸਰਕਾਰਾਂ ਦਾ ਦੋਸ਼ ਨਹੀਂ ਦੋਸ਼ ਸਾਡੇ ਆਪਣੇ ਇਹ ਯਾਤਰਾ 'ਚ ਦੱਸਣ ਲਈ ਚੱਲੀ ਹੋਈ ਹੈ ਕਿ ਮਿੱਤਰੋ ਸਰਕਾਰਾਂ ਨੂੰ ਦੋਸ਼ ਦੇ ਰਹੇ ਹਾਂ ਦੂਜਿਆਂ ਭਰਾਵਾਂ ਨੂੰ ਦੋਸ਼ ਦੇ ਰਹੇ ਹਾਂ ਕਿ ਪਤਾ ਨਹੀਂ ਸਾਨੂੰ ਬ੍ਰਾਹਮਣਾਂ ਨੇ ਕਰਤਾ ਜੱਟਾਂ ਨੇ ਕਰਤਾ ਬਾਣੀਆਂ ਨੇ ਕਰਤਾ ਨਹੀਂ ਮੈਂ ਕਹੂੰਗਾ ਕਾਫਲੇ ਨੂੰ ਪਿੱਛੇ ਲਿਜਾਣ ਲਈ ਸਾਡੇ ਆਪਣਿਆਂ ਦਾ ਦੋਸ਼ ਹੈ ਔਰ ਉਹਦੇ ਵਿੱਚ ਹੋ ਸਕਦਾ ਮੈਂ ਵੀ ਕਿਉਂਕਿ ਅਸੀਂ ਇਸ ਗੱਲ ਦੇ ਵਿੱਚ ਪੈ ਗਏ ਕਿ ਬਾਬਾ ਸਾਹਿਬ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਾਂ ਸਾਡੇ ਗੁਰੂਆਂ ਨੇ ਜਦੋਂ ਦੁਨੀਆਂ ਤੋਂ ਗਏ ਤਾਂ ਇੱਕ ਵਿਚਾਰਧਾਰਾ ਛੱਡ ਗਏ ਕਿ ਇੱਥੋਂ ਜਾਣਾ ਆ ਵੀ ਇਕੱਠੀ ਨਾ ਕਰੋ ਜੈਸਾ ਰੰਗ ਕੁਸਰਬ ਕਾ ਤੈਸਾ ਇਹ ਸੰਸਾਰ ਮੇਰੇ ਰਮਈਏ ਰੰਗ ਮਜਿੱਠ ਕਾ ਕੋਹ ਰਵਿਦਾਸ ਚ ਮਾਰ ਇਹ ਜਦੋਂ ਦੇ ਗਏ ਸਾਨੂੰ ਵਿਚਾਰਧਾਰਾ ਔਰ ਸਾਨੂੰ ਪਤਾ ਲੱਗ ਗਿਆ ਕਿ ਬਾਬਾ ਸਾਹਿਬ ਜਦੋਂ ਦੁਨੀਆਂ ਤੋਂ ਗਏ ਆ ਉਹਨਾਂ ਦੇ ਪੱਲੇ ਕੀ ਸੀ ਤਾਂ ਅੱਜ ਦੁਨੀਆਂ 'ਤੇ ਨਾ ਜਿਹੜਾ ਚੰਦ ਸੂਰਜ ਵਾਂਗੂ ਚਮਕ ਰਿਹਾ ਤਾਂ ਇਹਦਾ ਮਤਲਬ ਕਸੂਰ ਸਾਡਾ ਆ ਕਿ ਅਸੀਂ ਮੋਹ ਮਾਇਆ ਦੇ ਚੱਕਰ 'ਚ ਪੈ ਗਏ ਸੋ ਮੋਹ ਮਾਇਆ ਦਾ ਜਿਹੜਾ ਚੱਕਰ ਆ ਉਹਨਾਂ ਲੋਕਾਂ ਦਾ ਸਭ ਤੋਂ ਪਹਿਲ ਕਰਦਾ ਜਿਨ੍ਹਾਂ ਨੂੰ ਰਾਜਨੀਤਿਕ ਤੌਰ 'ਤੇ ਬਰਾਬਰ ਬਿਠਾਉਂਦਾ ਉਹ ਰਾਜਨੀਤਿਕ ਲੋਕ ਜਿਨ੍ਹਾਂ ਦੀ ਡਿਊਟੀ ਬਣ ਗਈ ਸੀ ਕਿ ਆਪਣੇ ਸਮਾਜ ਦੀ ਖਾਤਰ ਚਾਹੇ ਉਹ ਇੱਕ ਦਿਨ ਰਾਜ ਸਭਾ 'ਚ ਰਹਿਣ ਵਿਧਾਨ ਸਭਾ 'ਚ ਬਹਿਣ ਸੰਸਦ ਦੇ ਵਿੱਚ ਬਹਿਣ ਲੇਕਿਨ ਸਮਾਜ ਨੂੰ ਨਾ ਭੁੱਲਣ ਪਰ ਸਮਾਜ ਨੂੰ ਉਹ ਅੱਜ ਦੇ ਪੋਲੀਟੀਕਲ ਲੋਕ ਅੱਜ ਦੇ ਸਾਡੇ ਹੋਰ ਲੋਕ ਹਮੇਸ਼ਾ ਇਹ ਕਹਿੰਦੇ ਆ ਕਿ ਸਾਡੇ ਸਮਾਜ ਨੇ ਨਹੀਂ ਸੁਧਰਨਾ ਸਾਡਾ ਸਮਾਜ ਹੀ ਬਣ ਬਾਬਾ ਸਾਹਿਬ ਨੇ ਤਾਂ ਕਿਤੇ ਮੇਰਾ ਸਮਾਜ ਔਰ ਜਿਨ੍ਹਾਂ ਲਈ ਉਹਨੇ ਇੰਨਾ ਕੁਛ ਕੀਤਾ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਆਪਾਂ ਸਾਰਿਆਂ ਨੂੰ ਪਤਾ ਕਿ ਰਾਜਨੀਤਿਕ ਲੋਕਾਂ ਲਈ ਉਹ ਕੀ ਕਹਿ ਕੇ ਗਏ ਆ ਔਰ ਪੜ੍ਹਿਆ ਲਿਖਿਆ ਲਈ ਕੀ ਕਹਿ ਕੇ ਗਏ ਪਰ ਇਹ ਗੱਲ ਨਾਲ ਕਹਿ ਕੇ ਗਏ ਆ ਕਿ ਸਮਾਜ ਮੇਰਾ ਜਿਹੜਾ ਆ ਮੇਰੇ ਔਰ ਮੇਰੇ ਦੇਸ਼ ਤੋਂ ਅੱਜ ਅਸੀਂ ਪਤਾ ਨਹੀਂ ਕਿੰਨਾ ਕੁ ਬਾਬਾ ਸਾਹਿਬ ਤੋਂ ਸਿਆਣੇ ਹੋ ਗਏ ਕਿ ਹਮੇਸ਼ਾ ਸਮਾਜ ਨੂੰ ਹੀ ਮਾੜਾ ਕਹਿਣਾ ਚਾਹੁੰਦੇ ਉਸੇ ਪੋਲਸੀ ਦੇ ਮਨ ਵਰਗਾ ਸ਼੍ਰੀ ਰਾਮ ਜੀ ਚੱਲੇ ਸਮਾਜ ਨੂੰ ਇਕੱਠਾ ਕੀਤਾ ਇਕੱਠਾ ਕਰਕੇ ਕੀ ਕੀਤਾ ਆਪਾਂ ਕੀ ਲੈ ਕੇ ਦੇ ਦਿੱਤਾ ਸੀ ਕਾਂਸ਼ੀ ਰਾਮ ਜੀ ਨੂੰ ਸਾਡੇ ਮਨ ਵਰ ਕਾਂਸ਼ੀ ਰਾਮ ਜੀ ਕਿੱਦਾਂ ਘੁੰਮੇ ਹੋ ਵਿਚਾਰਧਾਰਾ ਖੜੀ ਕੀਤੀ ਆਪਣੀ ਪਰਿਵਾਰ ਨੇ ਤੋਂ ਕੀਤੀ ਤਾਂ ਇੱਕ ਦਿਨ ਐਸਾ ਆਇਆ ਕਿ ਤੁਸੀਂ ਲੋਕ ਉਹਨਾਂ 'ਤੇ ਵਿਸ਼ਵਾਸ ਕੀਤਾ ਔਰ ਉਹਨਾਂ 'ਤੇ ਫੇਸ ਦੇ ਉੱਤੇ ਇੰਨਾ ਵਿਸ਼ਵਾਸ ਤੁਹਾਨੂੰ ਹੋ ਗਿਆ ਕਿ 1984 ਤੋਂ ਲੈ ਕੇ 2003 ਤੱਕ ਭਾਰਤ ਦੀ ਸਰਕਾਰ ਜਿਹੜੀ ਸੀ ਕਾਂਸ਼ੀ ਰਾਮ ਤੋਂ ਡਰਦੀ ਖੇੜੇ ਨਿਕਲੇ ਕਿ ਆਪਾਂ ਵਿਸ਼ਵਾਸ ਜਿਹੜਾ ਲੋਕਾਂ 'ਤੇ ਜਿੱਤਣਾ ਵਿਸ਼ਵਾਸ ਤਾਂ ਜਿੱਤਣਾ ਜੇਕਰ ਸਾਡਾ ਹਿਡਨ ਏਜੰਡਾ ਨਾ ਅੱਜ ਮੈਂ ਤੁਹਾਡੇ ਵਿੱਚ ਆਇਆ ਜੇ ਮੈਂ ਕਹਾਂ ਕਿ ਯਾਰ ਹੁਣ ਤਾਂ ਦੁਨੀਆ ਮੇਰੇ ਮਗਰ ਲੱਗ ਗਈ ਕੱਲ੍ਹ ਨੂੰ ਮੈਂ ਡਿੱਗ ਜਾਵਾਂ ਜਾਂ ਮੈਂ ਚੇਅਰਮੈਨ ਲੱਗ ਜਾਵਾਂ ਜਾਂ ਮੈਂ ਆਹ ਲੱਗ ਜਾਵਾਂ ਅਤੇ ਫਿਰ ਲਾਹਣ ਤਾਂ
इस विचारधारा के कोल खड़े होके इहो जी गल करदे लाणता तरकार है इस जीवन दे जिहड़ा गुरुआं नूं पुत्र तुहाडे विच आए उस विचारधारा नूं दसण लई है कि जेकर दुनिया लई कुछ करना ਕਾਂਸ਼ੀ ਰਾਮ ਨੂੰ ਦੇਖੀਏ ਉਹਨਾਂ ਦੀ ਵੀ ਜ਼ਿੰਦਗੀ ਦੇ ਵਿੱਚ ਆਖਰੀ ਆਪਾਂ ਪੜਾਅ ਤੇ ਦੇਖਦੇ ਹਾਂ ਉਹਨਾਂ ਦੇ ਵੀ ਪੱਲੇ ਕੁਛ ਨਹੀਂ ਸੀ ਕਿ ਤੁਹਾਡਾ ਜਿੱਤਿਆ ਹੋਇਆ ਵਿਸ਼ਵਾਸ ਕਿਸੇ ਨੇ ਮੈਨੂੰ ਪੁੱਛਿਆ 9 ਅਕਤੂਬਰ 2019 ਦਿੱਲੀ ਦੇ ਵਿੱਚ ਕਿ ਮਾਨਵਰ ਕਾਂਸ਼ੀ ਰਾਮ ਜੀ ਬੱਸਾਂ 'ਚ ਘੁੰਮ ਕੇ ਸਾਈਕਲ 'ਤੇ ਚੱਲ ਕੇ ਪੈਦਲ ਵੀ ਚੱਲ ਕੇ ਐਡਾ ਵੱਡਾ ਕਾਫਲਾ ਖੜ੍ਹਾ ਕਰ ਗਏ ਸਾਰੀ ਦੁਨੀਆਂ ਨੂੰ ਜੋੜ ਗਏ ਪਰ ਅੱਜ ਤੁਹਾਡੇ ਕੋਲ ਸਾਰਾ ਕੁਛ ਹੋਣ ਦੇ ਬਾਵਜੂਦ ਦੁਨੀਆ ਕਿਉਂ ਨਹੀਂ ਜੋੜ ਮੈਂ ਉਸ ਬੇਟੀ ਨੂੰ ਕਿਹਾ ਮੈਂ ਕਿਹਾ ਬੇਟੇ ਅੱਜ ਜੋ ਮਾਨਵਰ ਕਾਂਸ਼ੀ ਰਾਮ ਕੋਲ ਸੀ ਸਾਡੇ ਕੋਲ ਹੈ ਨਹੀਂ ਕਹਿੰਦੀ ਕਿ ਮੈਂ ਕਿਹਾ ਉਹਨਾਂ ਦੇ ਫੇਸ ਦੇ ਉੱਤੇ ਸਾਰੀ ਦੁਨੀਆ ਨੂੰ ਫੇਥ ਹੋ ਗਿਆ ਸੀ ਕਿ ਇਹ ਜੋ ਕਹਿ ਰਿਹਾ ਇਹ ਲੋਕਾਂ ਲਈ ਕਹਿ ਰਿਹਾ ਅੱਜ ਸਾਡੇ ਫੇਸ ਦੇ ਉੱਤੇ ਕਿਸੇ ਨੂੰ ਫੇਥ ਹੀ ਹੈ ਉਹ ਕਹਿੰਦਾ ਪਤਾ ਨਹੀਂ ਕੱਲ੍ਹ ਨੂੰ ਕਿ ਜਾਣਾ ਔਰ ਆਪਾਂ ਦੇਖ ਰਹੇ ਹਾਂ ਨਿੱਤ ਦਿਹਾੜੇ ਸਾਡੇ ਨਾਲ ਇਹ ਹੋ ਰਹੀ ਹੈ 4 ਕੁ ਦਿਨ ਬੰਦਾ ਘੁੰਮਦਾ ਵਿੱਚ 5ਵੇਂ ਕੁ ਦਿਨ ਪਾਰਟੀ ਬਣਾ ਲੈਂਦਾ 6ਵੇਂ ਕੁ ਦਿਨ ਖੜਾ ਦੱਸਦਾ 7ਵੇਂ ਕੁ ਦਿਨ ਪਤਾ ਲੱਗ ਜਾਂਦਾ ਮੇਰਾ ਪਟਾਕਾ ਖਤਮ ਵਿਸ਼ਵਾਸ ਖਤਮ ਹੋ ਗਿਆ ਸੋ ਗੁਰੂਆਂ ਦੀ ਵੀ ਵਿਚਾਰਧਾਰਾ ਕਹਿੰਦੇ ਮੈਂ ਵਿਸ਼ਵਾਸ ਤੇ ਖੜ ਜਾ ਮਿੱਤਰਾ ਤੇ ਬਾਬਾ ਸਾਹਿਬ ਦੀ ਵੀ ਵਿਚਾਰਧਾਰਾ ਇਹ ਕਹਿੰਦੀ ਕਿ ਵਿਸ਼ਵਾਸ ਜਿਹੜਾ ਉਹਨੂੰ ਕੀ ਕਹਿੰਦੇ ਆ ਕਰੈਕਟਰ ਵੀ ਜੇ ਸਾਡਾ ਕਰੈਕਟਰ ਹੀ ਚਲੇ ਗਿਆ ਤੇ ਸਾਡੇ ਕੋਲ ਬਚਣਾ ਕੀ ਹੈ ਕੁਛ ਵੀ ਨਹੀਂ ਬਚਣਾ ਸੋ ਸਾਨੂੰ ਲੋੜ ਅੱਜ ਪੈ ਗਈ ਕਿ ਇਸ ਯਾਤਰਾ ਦੇ ਰਾਹੀਂ ਆਪਣੇ ਭਰਾਵਾਂ ਨੂੰ ਆਪਣੇ ਬੱਚਿਆਂ ਨੂੰ ਆਪਣੀਆਂ ਭੈਣਾਂ ਨੂੰ ਆਪਣੀਆਂ ਮਾਤਾਵਾਂ ਨੂੰ ਆਪਣੇ ਬੱਚੇ ਜਿੰਨੇ ਵੀ ਹੈ ਉਹਨਾਂ ਨੂੰ ਦੱਸੀਏ ਕਿ ਅਸੀਂ ਜਿਹਨਾਂ ਨੂੰ ਦੁਸ਼ਮਣ ਕਹਿੰਦੇ ਹਾਂ ਉਹ ਦੁਸ਼ਮਣ ਨਹੀਂ ਜਿਹਨਾਂ ਨੂੰ ਮਿੱਤਰ ਕਹਿੰਦੇ ਉਹ ਮਿੱਤਰ ਨਹੀਂ ਦੁਸ਼ਮਣ ਔਰ ਮਿੱਤਰ ਦੀ ਪਹਿਚਾਣ ਕਰੀਏ ਜਿਹੜੇ ਸਾਡੇ ਵਿੱਚ ਆ ਕੇ ਬਹਿੰਦੇ ਆ ਜਦੋਂ ਉਹ ਵਿਧਾਨ ਸਭਾ 'ਚ ਜਾ ਕੇ ਪਾਰਲੀਮੈਂਟ 'ਚ ਜਾ ਕੇ ਰਾਜ ਸਭਾ 'ਚ ਜਾ ਕੇ ਸਾਡੇ ਹੱਕ ਦੀ ਗੱਲ ਨਹੀਂ ਕਰਦੇ ਤਾਂ ਫਿਰ ਅਸੀਂ ਮਾਣ ਸਨਮਾਨ ਕਿਉਂ ਦੇ ਰਹੇ ਜਾਂ ਤਾਂ ਫਿਰ ਸਾਡੀ ਅਣਖ ਮਰੀ ਹੈ ਉਹਨਾਂ ਦੀ ਤਾਂ ਮਰੀ ਮਰੀ ਹੈ ਉੱਥੇ ਬੋਲਦੇ ਨੇ ਅਤੇ ਸਾਡੀ ਅਣਖ ਕਿਉਂ ਮਰੀ ਹੈ ਵੀ MLA ਆ MP ਆ ਰਾਜ ਸਭਾ ਦਾ ਮੈਂਬਰ ਆ ਸਾਡਾ ਕਿਤੇ ਨੁਕਸਾਨ ਨਾ ਕਰ ਦੇਵੇ ਸਾਡਾ ਕੀ ਨੁਕਸਾਨ ਕਰ ਦੇਵੇ ਜੇ ਆਪਣੀ ਲੈਣਾ ਸਾਡੀ ਆਪਣੀ ਲੈਣ ਤੁਸੀਂ ਕਦੀ ਇਹ ਦੇਖ ਕੇ ਕਰਕੇ ਤਾਂ ਦੇਖੋ ਜਿਸ ਦਿਨ ਜਿਸ ਮਰਜ਼ੀ ਪਾਰਟੀ ਨੂੰ ਪਤਾ ਲੱਗ ਜਾਵੇ ਵੀ ਇਹਦੇ ਪਿੱਛੇ ਸਮਾਜ ਨਹੀਂ ਤੀਜੇ ਦਿਨ ਕੰਨਾਂ ਫੜ ਕੇ ਬਾਹਰ ਖੜ ਜਾਂਦੇ ਇਸ ਕਰਕੇ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਦੱਸਣ ਲਈ ਆਏ ਹਾਂ ਕਿ ਆਓ ਆਪਾਂ ਇਕੱਠੇ ਹੋਈਏ ਇਕੱਠੇ ਹੋ ਕੇ ਇੱਕ ਇਹੋ ਜਿਹਾ ਪਲੇਟਫਾਰਮ ਖੜਾ ਕਰੀਏ ਜਿਹੜਾ ਗੈਰ ਰਾਜਨੀਤਿਕ ਪਾਵਰ ਆਫ ਸੋਸ਼ਲ ਯੂਨਿਟੀ ਕਿਸੇ ਵੀ ਪਾਰਟੀ ਨੂੰ ਚੰਗਾ ਨਹੀਂ ਕਹਿੰਦੀ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਮਾੜਾ ਨਹੀਂ ਕਹਿੰਦੀ ਉਹਦਾ ਕਾਰਨ ਕਿ ਸਾਰੀਆਂ ਪਾਰਟੀਆਂ ਦੇ ਤੁਹਾਡੇ ਬੰਦੇ ਬੈਠੇ ਆ ਸਾਡੀਆਂ ਭੈਣਾਂ ਬੱਚੇ ਸਾਰੇ ਜੁੜੇ ਹੋਏ ਜੇਕਰ ਕਿਸੇ ਇੱਕ ਪਾਰਟੀ ਦੀ ਗੱਲ ਕਰਾਂਗੇ ਤਾਂ ਦੂਸਰੀ ਪਾਰਟੀ ਵਾਲੇ ਸਾਡੇ ਨਾਲ ਨਹੀਂ ਜੁੜੇ ਇਸੇ ਤਰੀਕੇ ਦੇ ਨਾਲ ਅਸੀਂ ਵੱਖਰੇ ਵੱਖਰੇ ਧਰਮਾਂ ਵੱਖਰੇ ਵੱਖਰੇ ਡੇਰਿਆਂ ਵੱਖਰੇ ਵੱਖਰੇ ਮਤ ਜਿੱਥੇ ਜਿੱਥੇ ਸਾਡੀ ਆਸਥਾ ਜੁੜੇ ਹੋਏ ਹੈ ਜੇਕਰ ਆਪਾਂ ਕਿਸੇ ਇੱਕ ਧਰਮ ਦੀ ਗੱਲ ਕਰੀਏ ਜਾਂ ਇੱਕ ਡੇਰੇ ਦੀ ਗੱਲ ਕਰੀਏ ਤਾਂ ਬਾਕੀ ਕਿਉਂ ਬੈਠਣਗੇ ਕਹਿੰਦੇ ਸਾਡੀ ਵੀ ਆਸਥਾ ਜੁੜੀ ਹੋਈ ਹੈ ਇੰਡੀਵਿਜੁਅਲ ਆਸਥਾ ਹੁੰਦੀ ਹੈ ਆਸਥਾ ਹਰ ਇੱਕ ਦੀ ਇੰਡੀਵਿਜੁਅਲ ਆ ਜਿਹਦੀ ਆਸਥਾ ਕਿਤੇ ਜਾਗ ਪੈਂਦੀ ਹੈ ਉਹਦੇ ਤਾਂ ਘਰ ਵਾਲੀ ਨੂੰ ਵੀ ਨਹੀਂ ਪਤਾ ਲੱਗਦਾ ਬੱਚਿਆਂ ਨੂੰ ਵੀ ਨਹੀਂ ਪਤਾ ਲੱਗਦਾ ਜੇ ਆਸਥਾ ਪਤਾ ਲੱਗ ਜਾਂਦੀ ਤਾਂ ਨਾਨਕ ਦੇ ਚਪੇੜ ਨਹੀਂ ਸੀ ਮਾਰਨੀ ਉਹਦੀ ਬਾਹਰ ਸੋ ਇਹਨਾਂ ਦੋਨਾਂ ਚੀਜ਼ਾਂ ਜਿਹੜਾ ਉੱਪਰ ਉੱਠ ਕੇ ਅੱਜ ਆਪਾਂ ਆਪਣੇ ਸਮਾਜ ਦੀ ਗੱਲ ਕਰਨੀ ਹੈ
ਕਿ ਆਉਣ ਵਾਲੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ। ਆਓ ਜੁੜੀਏ ਪਾਵਰ ਆਫ ਸੋਸ਼ਲ ਯੂਨਿਟੀ, ਸਾਰਿਆਂ ਹੀ ਸਮਾਜਿਕ ਧਾਰਮਿਕ ਕਰਮਚਾਰੀ ਅਤੇ ਲੋਕਾਂ ਦੇ ਸਹਿਯੋਗ ਨਾਲ ਜੋ ਯਾਤਰਾ ਲੈ ਕੇ ਨਿਕਲੀ ਹੈ, ਜੇਕਰ ਇਹ ਯਾਤਰਾ ਠੀਕ ਲੱਗਦੀ ਹੈ ਇਹਦਾ ਸਹਿਯੋਗ, ਜੇਕਰ ਵਿਚਾਰਧਾਰਾ ਚੰਗੀ ਲੱਗਦੀ ਹੈ ਕਿ ਅਸੀਂ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਖੜ੍ਹਾ ਕਰਨਾ ਜਿਹੜਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਹੋਵੇ, ਕਿ ਜਦੋਂ ਸਾਡੇ ਸਮਾਜ 'ਤੇ ਭੇੜ ਪਵੇ ਨਾ ਸਾਡੀ ਪਾਰਟੀ ਨਾ ਸਾਡਾ ਧਰਮ, ਉਹ ਆਪਣੀ ਜਗ੍ਹਾ ਹੈ, ਅਸੀਂ ਇੱਕ ਸਮਾਜ ਦੇ ਮੁੱਦੇ 'ਤੇ ਇਕੱਠੇ ਹੋ ਜਾਈਏ, ਇੱਕ ਮਾਲਾ ਦੇ ਬਣ ਕੇ ਬਣ ਜਾਈਏ। ਕਿਹੜੀ ਮਾਲਾ? ਉਹ ਮਾਲਾ ਜਿਹਦੇ ਵਿੱਚ ਬਾਬਾ ਸਾਹਿਬ ਨੇ ਹਰ ਸੂਬੇ ਦੇ ਇੱਕ ਸ਼ਡਿਊਲ ਬਣਾਇਆ, ਔਰ ਤੁਹਾਡੇ ਸੂਬੇ ਦਾ ਜਿਹੜਾ ਸੂਬਾ ਇੱਕ ਇਕੱਠਾ ਸੀਗਾ, ਜਿਹਦੇ ਵਿੱਚ ਹਰਿਆਣਾ, ਪੰਜਾਬ, ਹਿਮਾਚਲ ਇਹ ਸਾਰਾ ਇਕੱਠਾ ਸੀਗਾ 1950 ਦੇ ਵਿੱਚ, ਤੁਹਾਨੂੰ ਲਿਖ ਕੇ ਕਿ ਤੁਸੀਂ ਸ਼ਡਿਊਲਡ ਵਾਸਤੇ ਇਹਦਾ ਨਾਮ ਦੇ ਗਏ। ਉਸ ਨਾਮ ਦੇ ਥੱਲੇ ਇਹ ਯਾਤਰਾ ਨਿਕਲੀ ਹੈ ਕਿ ਸਿਰਫ ਸ਼ਡਿਊਲਡ ਕਾਸਟ ਭਰਾਵਾਂ ਨੂੰ ਇਕੱਠੇ ਕਰ, ਕਿਉਂਕਿ ਰਾਜ ਦੀ ਗੱਲ ਨਹੀਂ, 85% ਦੀ ਗੱਲ ਨਹੀਂ, ਕਿਉਂਕਿ ਆਪਾਂ ਦੇਖਦੇ ਜਿਹੜਾ ਵੀ ਬਣਦਾ ਉਹ ਕਹਿੰਦਾ ਮੇਰਾ ਵਿਗਾੜ ਲਓ ਕੀ ਬਣਦਾ, ਤੀਜੇ ਕੁ ਦਿਨ ਵਿਕਿਆ ਹੁੰਦਾ। ਆਪਾਂ ਡੰਡਾ ਤਿਆਰ ਕਰਨਾ, ਕਿਹੜਾ ਡੰਡਾ? ਇੱਕ ਉਹ ਡੰਡਾ ਕਿ ਜਿਹੜਾ ਸਾਡੇ ਸਮਾਜ ਦੇ ਅਗੇਂਸਟ ਅਸੈਂਬਲੀ 'ਚ ਬੈਠ ਕੇ, ਪਾਰਲੀਮੈਂਟ 'ਚ ਬੈਠ ਕੇ, ਰਾਜ ਸਭਾ 'ਚ ਬੈਠ ਕੇ ਗੱਲ ਕਰੂਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਆਪਾਂ ਉਹਨੂੰ ਬਖਸ਼ ਦੇ। ਇਹ ਤਾਂ ਪੋਸੀਬਲ ਆ ਜੇਕਰ ਆਪਾਂ ਲੋਕ ਉਸ ਪਲੇਟਫਾਰਮ 'ਤੇ 5% ਜੁੜ ਗਏ। ਇੱਥੇ 100% ਦੀ ਨਹੀਂ, ਇੱਥੇ 85% ਦੀ ਨਹੀਂ, ਆਪਣੇ ਸਮਾਜ ਦੇ ਵਿੱਚੋਂ ਸਿਰਫ 5% ਲੈਣਾ ਚਾਹੁੰਦੇ, ਐਸ ਟੀ ਵੀ ਨਹੀਂ ਲੈ ਰਹੇ। ਕਾਰਨ ਕੀ ਆ? ਉਹ ਟਰੈਵਲ ਆਉਂਦੇ ਆ, ਉੱਥੇ ਜ਼ਰੂਰੀ ਨਹੀਂ ਕਿ ਉਹ ਸਾਡੇ ਆਪਣੇ ਵਿੱਚੋਂ। ਤੁਹਾਡੇ ਹੀ 84 MP ਆ, ਉਹਨਾਂ 84 ਦੇ ਅਗੇਂਸਟ ਅਸੀਂ ਅੱਜ ਦੀ ਡੇਟ 'ਚ ਕੁਛ ਵੀ ਕਰਨ ਜੋਗੇ ਨਹੀਂ। ਔਰ ਜਿਹੜੇ ਸਾਡੇ ਗੱਦਾਰ ਆ ਬੜੇ ਮਾਣ ਸਨਮਾਨ ਦੇ ਨਾਲ ਆ ਕੇ ਸਕਦੇ, ਔਰ ਅਸੀਂ ਕੁਛ ਨਹੀਂ ਬੋਲ ਪਾ ਰਹੇ, ਆਪਣੀ ਅਣਖ ਨੂੰ ਚੋਣਾ ਪੈਣਾ ਕਿ ਤੂੰ ਤਾਂ ਮਿੱਤਰਾ ਉੱਥੇ ਜਾ ਕੇ ਤਾਂ ਭੁੱਲ ਗਿਆ ਸਾਰਾ ਕੁਛ, ਜਿੰਨੀ ਦੇਰ ਤੱਕ ਤੈਨੂੰ ਕੁਰਸੀ ਨਹੀਂ ਸੀ ਲੱਭੀ ਉੱਨੀ ਦੇਰ ਤੱਕ ਸਮਾਜ ਦਾ ਤੂੰ ਦੁਹਾਈ ਪਾਉਂਦਾ ਸੀ ਕਿ ਸਾਡੇ ਸਮਾਜ ਨਾਲ ਆਹ ਹੋ ਗਿਆ, ਸਾਡੇ ਬੱਚਿਆਂ ਨਾਲ ਆਹ ਹੋ ਗਿਆ, ਅਤੇ ਹੁਣ ਤੂੰ ਭੁੱਲ ਗਿਆ। ਆਪਾਂ ਦੇਖਿਆ ਕਿ 2018 ਨੂੰ ਆਪਾਂ ਸੜਕਾਂ 'ਤੇ ਨਿਕਲੇ, ਔਰ ਉਹ ਸਰਕਾਰ ਜਿਹੜੀ ਲੋਕ ਕਹਿੰਦੇ ਸੀ ਮੁੜਦੇ ਨੇ ਤੁਸੀਂ ਮੋੜਤੀ, ਪਰ ਕਿੰਨੇ ਦਿਨ ਹੋ ਗਿਆ? ਸਿਰਫ 12 ਦਿਨ। ਉਸ ਤੋਂ ਬਾਅਦ ਫਗਵਾੜੇ ਦੇ ਵਿੱਚ ਜੋ ਕਾਂਡ ਹੋਇਆ ਆਪਾਂ ਨੂੰ ਸਭ ਨੂੰ ਪਤਾ, ਗੋਲੀ ਚੱਲੀ, ਸਾਡਾ ਮੁੰਡਾ ਮਰਿਆ, 2 ਜ਼ਖਮੀ ਹੋਏ, ਔਰ MLA ਕੌਣ ਸੀ ਤੁਹਾਡਾ? ਅੱਜ ਕੀ ਆ? ਮਿਨਿਸਟਰ। ਤਾਂ ਫਿਰ ਅਸੀਂ ਦੋਸ਼ ਕਿਸੇ ਨੂੰ ਹੋਰ ਨੂੰ ਦੇਈਏ, ਫਿਰ ਤਾਂ ਸਾਡੀ ਆਪਣੀ ਜਾਂ ਗੈਰਤ ਦੇਖਣੀ ਪੈਣੀ ਹੈ, ਸਾਡੀ ਤਾਂ ਨਹੀਂ ਮਰਨੀ ਕਿ ਅਸੀਂ ਅਜਿਹੇ ਲੋਕਾਂ ਨੂੰ ਆਪਣਾ ਆਪਣਾ ਕਰੀ ਜਾਂਦੇ ਹਾਂ। ਥੋੜ੍ਹਾ ਜਿਹਾ ਦੇਖੀਏ ਕਿ ਮਿੱਤਰ ਕੌਣ ਆ, ਦੁਸ਼ਮਣ। ਔਰ ਅਲਟੀਮੇਟਲੀ ਜੇਕਰ ਅਸੀਂ ਇਸੇ ਤਰੀਕੇ ਦੇ ਨਾਲ ਚੱਲਦੇ ਰਹੇ ਤਾਂ ਫਿਰ ਅਸੀਂ ਬੱਚਿਆਂ ਦਾ ਕੁਛ ਕਰ ਹੀ ਨਹੀਂ ਸਕਦੇ, ਬਚਾ ਹੀ ਨਹੀਂ ਸਕਦੇ, ਤਾਂ ਫਿਰ ਫਾਇਦਾ ਕੀ ਹੋਇਆ? ਬਾਬਾ ਸਾਹਿਬ ਫਿਰ ਆਉਣਗੇ, ਗੁਰਦਾਸ ਮਹਾਰਾਜ ਫਿਰ ਆਉਣਗੇ, ਮਾਨਵਲ ਪੈਨਸ਼ੀਨਾਂ ਫਿਰ ਆਉਣਗੇ, ਆਪਾਂ ਹੀ ਉੱਠਣਾ। ਉੱਠੀਏ। ਸਰਵਿਸ ਦੇ ਦੌਰਾਨ ਬਹੁਤ ਪ੍ਰੋਬਲਮ ਆਉਂਦੀਆਂ, ਪਰ ਸਰਵਿਸ ਤੋਂ ਰਿਟਾਇਰ ਹੋ ਕੇ ਤਾਂ ਕੁਛ ਮਿਸ਼ਨ ਨਹੀਂ ਕਰੀ। ਬੜੇ ਲੋਕ ਕਹਿਣਗੇ, ਗੱਲਾਂ ਸੁਣਨੀਆਂ ਪੈਣਗੀਆਂ ਵੀ ਪਹਿਲਾਂ ਕੀ ਕੀਤਾ, ਪਰ ਜਦੋਂ ਜਾਗ ਪਿਆ ਉਦੋਂ ਹੀ ਸਵੇਰ ਆਇਆ। ਇਸ ਕਰਕੇ ਆਪਾਂ ਨੂੰ ਲੋੜ ਪੈ ਗਈ ਹੁਣ ਕਿ ਇਹ ਯਾਤਰਾ ਦੇ ਦੌਰਾਨ ਲੋਕਾਂ ਨੂੰ ਜਗਾਈਏ। ਕਈ ਕਹਿੰਦੇ ਮੋਹਾਲੀ ਦੇ ਵਿੱਚ ਗੱਲ ਚੱਲੀ, ਜਸਟਿਸ ਸਾਹਿਬ ਯਾਤਰਾ ਰੱਖ ਲਈ, ਕਿਹਨੂੰ ਪੁੱਛਿਆ? ਮੈਂ ਕਿਸੇ ਨੂੰ। ਕਹਿੰਦੇ ਫਿਰ ਕਿਉਂ ਰੱਖ ਲਈ? ਮੈਂ ਕਿਹਾ ਮਨ ਨੇ ਕਿਹਾ, ਉੱਠ ਵੀ ਤੁਰ ਤੇਰੀ ਡਿਊਟੀ ਬਣਦੀ ਹੈ, ਤੂੰ ਖਾ ਰਿਹਾ ਉਸੇ ਸਮਾਜ ਦਾ ਖਾ ਰਿਹਾ, ਤੇਰਾ ਦੁੱਖ ਦਰਦ ਕਿੱਥੇ ਹੈ?
मैं उठ खड़ा हाँ, जे तुसी तुहानू चंगा लगता तुसी भी आ जाओ, मैं कदों ना करता। फिर कहिंदे किन्ने क बंदे नाल चलणगे, मैं कहा मैं तो चलूंगा, बाकी दा मैनू पता नहीं। अगला तो बजा थोड़ो, मैं तो बध गया, मैं तो सोच लिया भाई 26-2 तो 30-4 तक चलना। जे तुहाडे चों कोई चलण वाला हैगा तुसी पुछ रहे हैं दसो, जे 4 दिन नहीं चल सकते 1 दिन चलना वो लिखा ना लिखा दो भी मैं इस दिन तो इस दिन तक चलना, दूजा कोई होर चलना चाहता वो ना लिखा दो, सारे नीवे पा के बह। फिर कहते जी लोड़ तो यदि हैगी है, साढ़े तो कम नहीं होना, असं तुम 1 लाख रुपया दे देना, मैं भी जो करना तुम वो करो। आए उत्थे मंगूरा मंगवाड़िए दे पिंड सारे साढ़े जिहड़े सीनियर सिंह जिहड़े कहिंदे सानूं बहुत दुख पवाए है, अपने अपना जो उन्हां दा भावना से उहदे मुताबिक उन्हें काम किया, पर चले नहीं ना, चलना बड़ा, क्योंकि 4 दिन कहना बेकार छड़ देगी। इतने तो यह है भी 2 घंटे बाद कहते यार मैं तो 2 घंटे से कह के आया तो मैनू तो हूँ बहुत जरूरी है, तो फिर कही भी मिशन साडा डुब गया, मिशन तो साडा इस करके डुब गया कि असी मिशन टाइम ही नहीं कटिया, जिन्होंने मिशन खड़ा किया उन्होंने ना कोई देश देखिया, ना कोई शहर देखिया, ना कोई कुर्सी देखी, इको एक सी कि मैं इस कौम गुलामी जंजीर जेकर ना तोड़ सकिया अपने आप में गोली मार के मर जाऊंगा, पर असी तो पुराने नहीं हजे तक। सो मैं ज़्यादा कुछ ना कहता हुआ तो इशारा बहुत है क्योंकि सारे बुद्धिजीवी जेकर यात्रा का मंतव तुम्हें चंगा लगता जिस कारण निकली है वो तो कारण ठीक लगता, जो करना चाहते हैं वो ठीक लगता, तो मैं सारिया के चरणों से बेनती करूँगा तुम जिन्ना को जिन्ना सहयोग कर सकते जरूर करो, क्यों कि ना तो मैं किसी नाल ये सलाह की सी कि मेरे नाल कि ना मैं ये सलाह की सी इतने खर्चा किन्ना होगा, ना मैं ये सलाह की कि जिते मैं जाना रुकना कितने है। ਤੁਸੀਂ ਸਾਥ ਦੇ ਰਹੇ ਅਜੇ ਤੁਸੀਂ ਮੈਂ ਤੁਹਾਡੇ ਵਿੱਚ ਆਇਆ, ਮੈਂ ਕਹਿੰਦਾ ਮਾਮੇ ਦਾ ਸਮਾਜ ਸੁੱਤਾ ਪਿਆ, ਜਾਣਦੇ ਪਏ ਤੁਸੀਂ ਇੰਨੇ ਤੁਸੀਂ ਆ ਗਏ ਤਾਂ ਜੇ ਮੈਂ ਕਹਾਂ ਬਈ ਸਾਰਾ ਮੁਕਸਰ ਨਹੀਂ ਆਇਆ ਤਾਂ ਫਿਰ ਤਾਂ ਮਾੜੀ ਗੱਲ ਹੈ, ਕਿਉਂਕਿ ਟਾਰਗੇਟ ਹੀ 5% ਦਾ, ਟਾਰਗੇਟ ਆਪਾਂ 5% ਦਾ ਲੈ ਕੇ ਚੱਲੇ, ਕਿਉਂਕਿ ਇਹ ਹੁੰਦੇ ਹੀ ਘੱਟਾ ਲੋਕ ਤੁਸੀਂ ਜਾਗਦੇ ਆ ਬਾਕੀਆਂ ਨੂੰ ਜਗਾ ਲਓ, ਕਿਉਂਕਿ ਹੈਨ ਬਿਰਲੇ ਨਾ ਹੀ ਘੜੇ ਫੈਲ ਫਕੜ ਸੀ, ਕੋਟ ਮਧੇ ਬਿਰਲਾ ਕੋ ਸੇਵਕ ਬਾਕੀ ਸਭ ਬੇਫਾਨੇ, ਇਹ ਤਾਂ ਕਰੋੜਾਂ 'ਚੋਂ 1 ਅੱਧੇ ਦੇ ਹਿੱਸੇ ਕਿੱਥੇ ਆ ਜਾਂਦੀ ਹੈ ਗੱਲ ਉਹ ਤੁਰ ਪੈਂਦਾ। ਸੋ ਆਪਾਂ ਲੋਕ ਜਿਹੜਾ ਜ਼ਿੰਦਗੀ ਦਾ ਫਲਸਫਾ ਹੈ ਉਹ ਤਾਂ ਇੱਥੇ ਤੱਕ ਕਹਿ ਗਏ, ਆਖਾਂ ਜੀਵਾਂ ਬਿਸਰੇ ਮਰ ਜਾਂਦਾ ਗੁਰੂਆਂ ਦਾ ਸਿਧਾਂਤ, ਅਤੇ ਬਾਬਾ ਸਾਹਿਬ ਦਾ ਕੀ ਸਥਾਨ ਸੀ, ਉਹ ਕਹਿੰਦੇ ਪੜ੍ਹੇ ਲਿਖੇ ਲੋਕਾਂ ਤੋਂ ਮੈਂ ਆਸ ਕਰਦਾ ਸੀ ਕਿ ਇਹ 5 ਵਜੇ ਤੋਂ ਬਾਅਦ ਜਦੋਂ ਇਹਨਾਂ ਦੀ ਡਿਊਟੀ ਖਤਮ ਹੁੰਦੀ ਹੈ ਆਪਣੇ ਚੁੱਕੀਆਂ ਝੌਂਪੜੀਆਂ ਮਹੱਲਿਆਂ ਢਾਰਿਆਂ ਦੇ ਵਿੱਚ ਜਾ ਕੇ ਬੈਠਣ, ਉਹਨਾਂ ਨੂੰ ਸਮਝਾਉਣ ਵੀ ਆਪਾਂ ਅੱਗੇ ਕਿੱਦਾਂ ਵਧੀਏ, ਔਰ ਨਾਲ ਜਿੰਨੀ ਕਿ ਇਹਨਾਂ ਨੂੰ ਪੈਸਾ ਮਿਲਦਾ ਉਹਦਾ 5% ਲੋਕਾਂ ਦੀ ਭਲਾਈ ਦੇ ਉੱਤੇ ਉਹਨਾਂ ਨੂੰ ਅੱਗੇ ਲਿਜਾਣ ਲਈ ਲਾਉਣ। ਮੈਨੂੰ ਅੱਜ ਤੱਕ ਪਤਾ ਜਿਹੜੇ ਮੇਰੇ ਬਿਜਲੀ ਬੋਰਡ ਦੇ ਸਾਥੀ ਬੈਠੇ ਆ ਕਿ ਜਿਸ ਦਿਨ ਮੈਂ ਪ੍ਰਧਾਨ ਬਣਿਆ ਸੀ ਪਹਿਲੀ ਮੀਟਿੰਗ ਦੇ ਵਿੱਚ ਮੈਂ 1% ਦੇਣ ਲਈ ਕਿਹਾ ਸੀ ਕਿ ਆਪਣੀ ਤਨਖਾਹ ਦਾ ਦਿਓ, ਸਾਰੇ ਉੱਪਰ ਗਏ ਸੀ ਕਿਤੇ ਦੇ, ਅਤੇ ਫਿਰ ਕਹੀਏ ਸਾਨੂੰ ਮੈਨੂੰ ਬਾਦ ਮਾਰ, ਮੈਂ ਕਹਿੰਦਾ ਸਾਡੀ ਨੀਅਤ ਹੀ ਸਾਨੂੰ, ਅਤੇ ਅਲਟੀਮੇਟਲੀ 5% ਬਾਬਾ ਸਾਹਿਬ ਨੇ ਤਾਂ ਸਾਡੀ ਤਨਖਾਹ ਦੇ ਮੰਗਿਆ, ਅਤੇ ਜਿਸ ਵਿਚਾਰਧਾਰਾ ਦੇ ਕੋਲ ਬੈਠੇ
ਉਹ ਕਹਿੰਦੇ ਦਸਵੰਧ ਕੱਢ ਪਏ ਬੰਦੇ ਦਸਵੰਧ ਕੱਢ ਸਹਾਂ 10% ਸਹਾਂ ਦਾ ਹਿਸਾਬ ਕਿਤਾਬ ਉਹਦੇ ਸਿਮਰਨ ਦੇ ਵਿੱਚ ਆ ਸਾਹ ਤਾਂ ਇੱਕ ਦੀ ਵੀ ਕੀਮਤ ਪਤਾ ਨਹੀਂ ਕਿੰਨੀ ਮਿਲਦਾ ਹੀ ਨਹੀਂ ਬਾਬਾ ਸਾਹਿਬ ਨੇ ਸਾਨੂੰ ਤਨਖਾਹ ਦੇ ਕਿਹਾ ਸੀ ਜੇ 2015 'ਚ ਵੀ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਦਾ ਹੋ ਸਕਦਾ ਬਾਕੀ ਡਿਪਾਰਟਮੈਂਟ ਕਰਦੇ ਹੋ ਕਿ 1% ਦੇਣ ਲਈ ਵੀ ਤਿਆਰ ਨਹੀਂ ਅਤੇ ਫਿਰ ਕਹੀਏ ਮਿਸ਼ਨ ਡੁੱਬ ਜਾਂਦਾ ਮਿਸ਼ਨ ਇਸ ਕਰਕੇ ਡੁੱਬ ਜਾਂਦਾ ਕਿ ਸਾਡੀ ਨੀਅਤ ਔਰ ਜ਼ਮੀਰ ਜਿਹੜੀ ਚੱਕਦੀ ਅਸੀਂ ਤਿਆਗ ਔਰ ਬਰਾਗ ਦੇ ਵਿੱਚ ਆਏ ਨਹੀਂ ਕਿਉਂਕਿ ਦੁਨੀਆਂ ਦੇ ਉੱਤੇ ਤਾਂ ਹੈ ਹੀ ਹੋਈ ਆ ਇਹਨਾਂ ਦੇ ਵਿਚਾਰਧਾਰਾ ਕਹਿ ਰਹੀ ਹੈ ਸਤਿਗੁਰ ਫਰੀਦ ਜੀ ਕਹਿ ਰਹੇ ਆ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰ ਦੇ ਵੀ ਗਏ ਕੂੜਾ ਸੌਦਾ ਕਰ ਗਏ ਗੋਰੀ ਆਣ ਗਏ ਕੁਛ ਨਹੀਂ ਦੁਨੀਆਂ 'ਚ ਲੈ ਕੇ ਜੇਕਰ ਮਨੁੱਖਤਾ ਲਈ ਕੁਛ ਤੁਸੀਂ ਕਰਜਮਾਉਂਦੇ ਤਾਂ ਸਭ ਤੋਂ ਵੱਡਾ ਹੈ ਪਰਮਾਤਮਾ ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਆਪਾਂ ਸਾਰਿਆਂ ਨੇ ਵਿੱਦਿਆ ਵਿੱਦਿਆ ਇਸ ਐਜੂਕੇਸ਼ਨ ਦੇ ਨਾਲ ਜਿੱਥੇ ਅਸੀਂ ਆਪਣਾ ਜੀਵਨ ਦਾ ਸੁਧਾਰ ਕੀਤਾ ਇਹਦੇ ਨਾਲ ਦੂਜਿਆਂ ਦੇ ਜੀਵਨ ਨੂੰ ਸੁਧਾਰਨਾ ਹੈ ਇਹੋ ਹੀ ਵਿੱਦਿਆ ਦਾ ਮਤਲਬ ਆ ਆਪਣੇ ਤੱਕ ਜੇਕਰ ਵਿੱਦਿਆ ਨੂੰ ਸੀਮਿਤ ਕਰ ਲਿਆ ਤਾਂ ਬਾਬਾ ਸਾਹਿਬ ਕਹਿ ਗਏ ਕਿ ਪੜ੍ਹਿਆ ਜਿਹੜਾ ਬੰਦਾ ਆ ਉਹ ਬਹੁਤ ਘਾਤਕ ਸਿੱਧ ਹੋ ਸਕਦਾ ਜੇਕਰ ਲੋਭ ਲਾਲਚ ਉਹਦੇ ਵਿੱਚ ਆ ਜਾਵੇ ਜੇਕਰ ਉਹ ਆਪਣੇ ਸਮਾਜ ਲਈ ਕੰਮ ਕਰਨ ਲੱਗ ਪਿਆ ਤਾਂ ਫਿਰ ਇਹ ਬਹੁਤ ਵਧੀਆ ਚੀਜ਼ ਹੈ ਕਿ ਵਿੱਦਿਆ ਜਿਹੜੀ ਛੇਤੀ ਦਾ ਦੁੱਧ ਬਣ ਜਾਂਦੀ ਸੋ ਵਾਹ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਕਿਉਂਕਿ ਦਿਲ ਕਰਦਾ ਕਿ ਸਰੋਤੇ ਜਦੋਂ ਚੰਗੇ ਬੈਠੇ ਹੋਣ ਤਾਂ ਫਿਰ ਬੋਲਣ ਨੂੰ ਵੀ ਦਿਲ ਕਰਦਾ ਪਰ ਸਮੇਂ ਦੀ ਘਾਟ ਨੂੰ ਦੇਖਦੇ ਹੋਏ ਮੈਂ ਜਿੱਥੇ ਤੁਹਾਡਾ ਅੱਜ ਦੇ ਇਸ ਵੈਲਕਮ ਲਈ ਦਿਲ ਦੀਆਂ ਗਹਿਰਾਈਆਂ ਪਾਵਰ ਆਫ ਸੋਸ਼ਲ ਯੂਨਿਟੀ ਔਰ ਇਸ ਯਾਤਰਾ ਵੱਲੋਂ ਤੁਹਾਡਾ ਧੰਨਵਾਦ ਕਰਦਾ ਉੱਥੇ ਦੋ ਬੇਨਤੀਆਂ ਹੋਰ ਕਰਕੇ ਜਾਣੀ ਕਿ ਅੱਜ ਤੋਂ ਬਾਅਦ ਇਹ ਯਾਤਰਾ 47 ਦਿਨ ਹਾਲੇ ਹੋਰ ਚੱਲੇ ਇੱਕ ਤਾਂ ਜਿੱਥੇ ਜਿੱਥੋਂ ਦੀ ਹੁਣ ਯਾਤਰਾ ਲੰਘਣੀ ਤੁਹਾਡੇ ਕੋਲ ਰੂਟ ਆ ਗਿਆ ਨਹੀਂ ਆਇਆ ਤਾਂ ਪਹੁੰਚ ਜਾਣਾ ਮੈਂ ਭੇਜ ਦਿੱਤਾ ਵੈਸੇ ਰਣਜੀਤ ਸਿੰਘ ਅੱਗੇ ਤੋਂ ਅੱਗੇ ਟ੍ਰਾਂਸਫਰ ਕਰ ਦਿਓ ਜਸਵਿੰਦਰ ਸਿੰਘ ਨੂੰ ਵੀ ਸ਼ਾਇਦ ਚਲੇ ਗਿਆ ਜਿਹਨਾਂ ਨੇ ਮੈਨੂੰ ਲਾਲ ਚੰਦ ਦਾ ਨੰਬਰ ਭੇਜਿਆ ਹੋ ਸਕਦਾ ਪਹਿਲਾਂ ਵੀ ਕਿਤੇ ਆਇਆ ਹੋ ਜਿੱਥੇ ਜਿੱਥੋਂ ਦੀ ਯਾਤਰਾ ਲੰਘਣੀ ਹੈ ਜਿੱਥੇ ਤੁਹਾਡੇ ਨੇੜੇ ਦੇ ਕੋਈ ਬੰਦੇ ਬੈਠੇ ਨਜ਼ਦੀਕੀ ਬੈਠੇ ਰਿਸ਼ਤੇਦਾਰ ਬੈਠੇ 5-4 ਕਿਲੋਮੀਟਰ 'ਤੇ ਬੈਠੇ ਉਹਨਾਂ ਨੂੰ ਕਹੋ ਕਿ ਬਾਹਰ ਨਿਕਲ ਅਤੇ ਸਾਡੇ ਬੱਚਿਆਂ ਦੇ ਭਵਿੱਖ ਲਈ ਯਾਤਰਾ ਨੂੰ ਸਲੋਗਨ ਬੋਲੀਏ ਤਾਂ ਉਹਦਾ ਕੋਈ ਮੀਨਿੰਗ ਨਹੀਂ ਪੈ ਸੋ ਮੇਰਾ ਆਸ ਰੱਖਦਾ ਮੈਂ ਕਿ ਕੱਲ੍ਹ ਨੂੰ ਜਦੋਂ ਇੱਥੋਂ ਮੁੱਖ ਸਕੱਤਰ ਚੱਲਣ ਤੁਸੀਂ ਜਿੱਥੋਂ ਜਿੱਥੋਂ ਦੀ ਵੀ ਇਹ ਯਾਤਰਾ ਮੁਕਤਸਰ ਕੋਟਕਪੂਰੇ ਪਹੁੰਚਣੀ ਆਪਣੇ 11 ਮਿੱਤਰਾਂ ਦੋਸਤਾਂ ਨੂੰ ਸਭ ਨੂੰ ਰਿਸ਼ਤੇਦਾਰਾਂ ਨੂੰ ਕਿ ਇਸ ਯਾਤਰਾ ਦੇ ਵਿਚਾਰਾਂ ਨੂੰ ਸੁਣੋ ਕਾਂਸ਼ੀ ਟੀਵੀ ਨੂੰ ਦੇਖੋ ਕਾਂਸ਼ੀ ਟੀਵੀ ਲਾਈਵ ਜਿਹੜਾ ਹੈ ਹਰ ਪਲ ਪਲ ਦੀ ਖਬਰ ਜਿਹੜੀ ਯਾਤਰਾ ਦੀ ਉਹ ਆ ਰਿਹਾ ਇਸ ਦੇ ਨਾਲ ਸੈਕਿੰਡ ਬੇਨਤੀ ਮੈਂ ਕਰਨੀ ਹੈ 30 ਅਪ੍ਰੈਲ 2023 ਇਸ ਦਿਨ ਨੂੰ ਦਿਲ ਦੇ ਵਿੱਚ ਬਿਠਾ ਲਓ ਅਤੇ ਉਸ ਦਿਨ ਆਪਣੇ ਘਰ ਦੇ ਵਿੱਚ ਕੋਈ ਪੁੱਛੇ ਇਹ ਯਾਤਰਾ ਉਸ ਦਿਨ ਸ਼ਹੀਦ ਊਧਮ ਸਿੰਘ ਦੇ ਪੁੱਤ 'ਤੇ ਖਤਮ ਹੋਣੀ ਹੈ ਉਹਦੀ ਅੱਖ ਜਾਗੀ ਤਾਂ ਜਲ੍ਹਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ 20 ਸਾਲ ਤੋਂ ਘੱਟ ਉਮਰ ਦੇ ਬੰਦੇ ਨੇ ਮੁੰਡੇ ਨੇ ਜਾ ਕੇ ਅਡਵਾਏ ਨੂੰ ਗੋਲੀਆਂ ਮਾਰ ਕੇ ਲਿਆ ਤੁਸੀਂ ਵੀ 47 ਕੁ ਦਿਨ ਇਸ ਚੀਜ਼ ਨੂੰ ਦਿਲ ਦੇ ਵਿੱਚ ਕਿ ਆਪਾਂ ਚੱਲਣਾ ਹੈ ਆਪਾਂ ਚੱਲਣਾ ਹੈ ਨਹੀਂ ਆ ਜਾ ਸਕਦੇ ਕੋਈ ਐਮਰਜੈਂਸੀ ਪੈ ਗਈ ਕੋਸ਼ਿਸ਼ ਕਰੋ ਕਿ ਆਪਾਂ ਸਮਰੱਥ ਹਾਂ ਕੋਈ 100, ਕੋਈ 200, ਕੋਈ 400 ਰੁਪਈਆ ਖਰਚ ਕਰਕੇ ਗੱਡੀ ਕਰਕੇ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਭੇਜ ਦੇਈਏ ਜੇਕਰ ਆਪਾਂ ਇਹ ਕਰਾਂਗੇ ਤਾਂ ਯਾਤਰਾ ਸਫਲ ਹੋ ਜਾਣੀ ਜੇ ਨਹੀਂ ਕੀਤਾ ਤਾਂ ਫਿਰ ਇਹ ਹੋਣਾ ਕਿ ਅੱਗਾ ਦੌੜ ਪਿੱਛਾ ਚੌੜ ਜਿੱਥੇ ਬੋਲ ਗਏ ਉੱਥੇ ਸੁਣ ਗਏ ਅਤੇ ਇੱਥੇ ਛੱਡ ਗਏ
ਤਾਂ ਫਿਰ ਉਸ ਤੋਂ ਬਾਅਦ ਆਪਾਂ ਦੋਸ਼ ਕਿਸੇ ਨੂੰ ਦੇਈਏ, ਕਿਉਂਕਿ ਬੱਚਿਆਂ ਦੇ ਭਵਿੱਖ ਨੂੰ ਜੇਕਰ ਬਚਾਉਣਾ ਹੈ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਤਵੇ ਜਾਰੀ ਕਰਨੇ ਪੈਣੇ। ਕਿਹਨਾਂ ਦੇ ਲੋਕਾਂ ਦੇ? ਉਹਨਾਂ ਲੋਕਾਂ ਦੇ ਵਿਰੁੱਧ ਜਿਹੜੇ ਸਾਡੇ ਸਮਾਜ ਦੇ ਨਾਲ ਵਿਦਾਰੀਆਂ ਕਰਦੇ, ਧੋਖੇ ਦਿੰਦੇ, ਮਾਣ ਸਨਮਾਨ ਸਾਡੇ ਤੋਂ ਲੱਭਦੇ। ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਜਿਸ ਦਿਨ ਤੁਸੀਂ ਲਾਈਫ ਮੈਂਬਰਸ਼ਿਪ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੀ, ਜਿਹੜੀ ਕਿ ਸਿਰਫ 10 ਰੁਪਏ ਹੈ, ਇਹਨਾਂ ਦੇ ਫਾਰਮ ਭਰਨੇ ਸ਼ੁਰੂ ਕਰ ਦਿੱਤੇ, ਔਰ ਮੈਂ 5% ਦਾ ਟਾਰਗੇਟ ਕਹਿੰਦਾ, ਤੁਸੀਂ 5% ਜਿਸ ਦਿਨ ਫਾਰਮ ਭਰ ਦਿੱਤੇ, ਮੈਂ ਜੀ ਤੁਹਾਨੂੰ ਯਕੀਨ ਦਵਾ ਕੇ ਜਾਣਾ ਕਿ ਉਸ ਦਿਨ ਜਿਹੜੀ ਮਰਜ਼ੀ ਸਰਕਾਰ ਹੋਵੇ ਤੁਹਾਡੇ ਪੈਰਾਂ 'ਚ ਬੈਠ। ਇੰਨਾ ਕੁ ਸਾਨੂੰ ਵਿਸ਼ਵਾਸ ਆ ਉਸ ਸਮੇਂ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਸਮਝ ਗਿਆ ਆਪਣਾ ਕੀਮਤੀ ਰਜੇਵੇਂ ਛੱਡ ਕੇ ਇਸ ਯਾਤਰਾ ਦੇ ਵਿਚਾਰ ਸੁਣਨ ਲਈ ਨਿਕਲੇ, ਔਰ ਮੈਂ ਕੋਈ ਸ਼ਬਦ ਨਹੀਂ ਜਿਹਦੇ ਨਾਲ ਤੁਹਾਡਾ ਧੰਨਵਾਦ ਕਰ ਦਿੰਦੀਆਂ ਕਹਿ ਰਹੀ ਹਾਂ। ਮੈਂ ਤੁਹਾਡੇ ਨਾਲ ਹਾਂ, ਤੁਸੀਂ ਮੇਰੇ ਨਾਲ, ਇਸੇ ਕਰਕੇ ਆਪਾਂ ਇਕੱਠੇ ਹੋਏ ਹਾਂ। ਜਿਹੜੇ ਸਾਰੇ ਡਿਪਾਰਟਮੈਂਟ ਮੈਂ ਜਾਣਦਾ ਨੀਗਾ, ਉਸ ਨੂੰ ਵੀ ਇਹੋ ਹੀ ਕਰ ਰਹੀ ਹੈ ਕਿ ਸਾਰੇ ਡਿਪਾਰਟਮੈਂਟ ਸਾਰੇ ਲੋਕਾਂ ਨੂੰ ਲੈ ਕੇ ਇੱਕ ਪਲੇਟਫਾਰਮ ਖੜ੍ਹਾ ਕਰਦੀ ਹੈ, ਔਰ ਉਸ ਪਲੇਟਫਾਰਮ ਦੇ ਉੱਤੇ ਅਸੀਂ ਨਿੱਤ ਦਿਹਾੜੇ ਦੀਆਂ ਕਲੇਸ਼ ਖਤਮ ਕਰਨੇ ਆ, ਅਤੇ ਉਸ ਨੂੰ ਵਿਚਾਰਤਾ ਰਹੀ ਹੈ ਲੈ ਕੇ ਚੱਲੀ ਆ। ਜੋ ਬੇਗਮਪੁਰੇ ਦਾ ਸ਼ਬਦ ਸੀ, ਕਾਇਮ ਦਾਇਮ ਸਦਾ ਪਾਤਸ਼ਾਹੀ, ਆਪਾਂ ਇਹੋ ਜਿਹੀ ਪਾਸ਼ਾਹੀ ਖੜ੍ਹੀ ਕਰਨੀ ਆ ਕਿ ਪਾਤਸ਼ਾਹੀ ਖੜ੍ਹੀ ਕਰਦੇ ਰੋਲ ਦੇਈਏ। ਸੋ ਇਹਨਾਂ ਹੀ ਸ਼ਬਦਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।